ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਕਿੱਥੋਂ ਆਏ ਬੇਟਾ ਅਸੀਂ ਹਰੀਕੇ ਤੋਂ ਹਰੀਕੇ ਤੋਂ ਹਰੀਕੇ ਪੱਤਣ ਹਾਂਜੀ ਅੱਛਾ ਕੀ ਨਾਂ ਤੁਹਾਡਾ ਮਨਪ੍ਰੀਤ ਮਨਪ੍ਰੀਤ ਚਲੋ ਗਾਣਾ ਸੁਣਾਓ ਸਰ ਮੈਂ ਪਹਿਲਾਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂਜੀ ਕਹੋ ਬੇਟਾ ਸਰ ਮੇਰੇ ਪਾਪਾ ਤੁਹਾਡੇ ਬਹੁਤ ਵੱਡੇ ਫੈਨ ਆ ਹਮੇਸ਼ਾ ਵਾ ਸਭ ਪੰਜਾਬ ਵੇਖਦੇ ਸਿਰਫ ਤੁਹਾਡਾ ਕਰਕੇ ਕਿ ਸਲੀਮ ਨੇ ਆਉਣਾ ਹੈ ਆਏ ਹਾਏ ਖੁਸ਼ ਰਹੋ ਤੁਹਾਡੇ ਪਾਪਾ ਨੂੰ ਅਸੀਂ ਤਾਂ ਹੀ ਉਹਨਾਂ ਨੂੰ ਲਿਆਂਦਾ ਅੱਜ ਧੱਕੇ ਨਾਲ ਫੜ ਕੇ ਹਾਂ ਚਲੋ ਸੁਣਾਓ ਫਿਰ ਬਾਬਲਾ ਪੀਂਗ ਪਵਾ ਦੇ ਮੇਰੀ ਖੇਤ ਬਰੋਟੇ ਤੇ ਵੀਰਿਆ ਰੱਸਾ ਵੱਟ ਕੇ ਬੰਨ ਦੇ ਟਾਣੇ ਮੋਟੇ ਤੇ ਅੰਮੀਏ ਦੇਹ ਦੇ ਇੱਕ ਹੁਲਾਰਾ ਤੀਆਂ ਨੂੰ ਪੇਕਿਆਂ ਦਾ ਸਹਾਰਾ ਇੱਥੇ ਕਰੀਏ ਦੁੱਖ ਸੁੱਖ ਸਾਰਾ ਤੇਰੇ ਕੁੜਮੇ ਆਉਂਦਿਆਂ ਤੋਂ ਧੀਆਂ ਕਰਦੀਆਂ ਨੇ ਸਰਦਾਰੀ ਉਹ ਲੋਕੋ ਮਾਪੇ ਜਿਉਂਦਿਆਂ ਤੋਂ ਧੀਆਂ ਕਰਦੀਆਂ ਨੇ ਸਰਦਾਰੀ ਉਹ ਲੋਕੋ ਮਾਪੇ ਜਿਉਂਦਿਆਂ ਤੋਂ ਮਾਏ ਭੇਜ ਸੁਨੇਹਾ ਮੇਰੀਆਂ ਸਾਰੀਆਂ ਸਖੀਆਂ ਨੂੰ ਕੱਢੀਏ ਫੁਲਕਾਰੀ ਤੇ ਸ਼ੀਸ਼ੇ ਲਾਈਏ ਪੱਖੀਆਂ ਨੂੰ ਕੱਢੀਏ ਫੁਲਕਾਰੀ ਤੇ ਸ਼ੀਸ਼ੇ ਲਾਈਏ ਪੱਖੀਆਂ ਨੂੰ ਪਹਿਣ ਵਾਜ ਕਰਕੇ ਕਾਲੀ ਉਸਿਓ ਦੀ ਭਾਗ ਕੀ ਪਾਲੀ ਵੇਖੀ ਭਰਦਾ ਹੁਣ ਪਿੜ ਖਾਲੀ ਮੇਰੇ ਬੋਲੀ ਪਾਉਂਦਿਆਂ ਤੋਂ ਧੀਆਂ ਕਰਦੀਆਂ ਨੇ ਸਰਦਾਰੀ ਉਹ ਲੋਕੋ ਮਾਪੇ ਜਿਉਂਦਿਆਂ ਤੋਂ ਧੀਆਂ ਕਰਦੀਆਂ ਨੇ ਸਰਦਾਰੀ ਉਹ ਲੋਕੋ ਮਾਪੇ ਜਿਉਂਦਿਆਂ ਤੋਂ ਬਹੁਤ ਅੱਛਾ ਪਤਾ ਸਭ ਤੋਂ ਅੱਛੀ ਗੱਲ ਕੀ ਹੈ ਹਾਂਜੀ ਸਰ ਇਹ ਜਿਹੜੀ ਸਮਾਈਲ ਹੈ ਨਾ ਚਿਹਰੇ ਤੇ ਹਾਂਜੀ ਸਰ ਇਹ ਸਭ ਤੋਂ ਵਧੀਆ ਜੀ ਥੈਂਕ ਯੂ ਸੋ ਮਚ ਸਰ ਉਹ ਟੋਨ ਤੁਹਾਡੀ ਬਹੁਤ ਅੱਛੀ ਹੈ ਥੈਂਕ ਯੂ ਸਰ ਹਾਂਜੀ ਔਰ ਮੈਂ ਨਾ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਆ ਕਿ ਜੇ ਮੈਂ ਇਸ ਵਕਤ ਇੱਥੇ ਖੜੀ ਆ ਤੇ ਉਸ ਤੋਂ ਮਤਲਬ ਕਿ ਸਭ ਤੋਂ ਵੱਡਾ ਹੱਥ ਮੇਰੇ ਟੀਚਰਸ ਦਾ ਵਾ ਕਿ ਉਹਨਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਖਾਸ ਤੌਰ ਤੇ ਮੇਰੇ ਪ੍ਰਿੰਸੀਪਲ ਮੈਡਮ ਰਣਜੀਤ ਕੌਰ ਉਹਨਾਂ ਨੇ ਉਹਨਾਂ ਦਾ ਕਰਕੇ ਹੀ ਮੈਂ ਅੱਜ ਇੱਥੇ ਖੜੀ ਹੋਈ ਤੇ ਮੇਰੇ ਪੇਰੈਂਟਸ ਮੇਰੇ ਪਾਪਾ ਗੱਲ ਬਾਹਰ ਗਾਣਾ ਗਾ ਕੇ ਗਈ ਦੇਖ ਲਵੀ ਤੱਕ ਦੀ ਰੇ ਅਸੀਂ ਬਣ ਜਾਣਾ ਹੀ ਰੇ ਸਾਡੀ ਵਾਰੀ ਆ ਲੈਂਦੇ ਸ਼ਾਇਦ ਅੱਜ ਉਹ ਮੈਂ ਗੱਲ ਇੱਥੇ ਪ੍ਰੂਫ ਕਰਨ ਆਈ ਸੀ ਕਿ ਮੈਂ ਅੱਜ ਆ ਗਈ ਹਾਂ ਤੁਹਾਡੇ ਸਾਹਮਣੇ ਆ ਸਾਰਿਆਂ ਦੇ ਕਿ ਹਰ ਵਾਰ ਪੁੱਛਦੇ ਸੀਗੇ ਕਿ ਤੁਸੀਂ ਹਰ ਵਾਰ ਜਾਂਦੇ ਹੋ ਹਰ ਵਾਰ ਜਾਂਦੇ ਹੋ ਕਿਉਂ ਨਹੀਂ ਸਿਲੈਕਟ ਹੁੰਦੇ ਕਿਉਂ ਨਹੀਂ ਸਿਲੈਕਟ ਹੁੰਦੇ ਹੁਣ ਮੈਂ ਕਿਹਾ ਮੈਂ ਆਪਣੀ ਏਜ ਆਪ ਖੁਦ ਤਾਂ ਵਧਾ ਨਹੀਂ ਸਕਦੀ ਗੱਲ ਸੁਣ ਤੂੰ ਸਿਰਫ ਬੋਲਣਾ ਹੈ ਜਾਂ ਮੇਗਾ ਆਡੀਸ਼ਨ 'ਚ ਵੀ ਆਣਾ ਹਾਂ ਸਰ ਜਾਣਾ ਹੈ ਪਰ ਤੁਹਾਡੇ ਨਾਲ ਗੱਲਾਂ ਕਰਨੀਆਂ ਟੀਵੀ ਤੇ ਦੇਖਿਆ ਸੀ ਪਰ ਓਰੀਜਨਲ 'ਚ ਨਹੀਂ ਦੇਖਿਆ ਹੁਣ ਤੂੰ ਬੋਲਣਾ ਬੰਦ ਕਰੇਂਗੀ ਤਾਂ ਤੈਨੂੰ ਟਿਕਟ ਦੇਵਾਂਗੇ ਨਾ ਨਾਈਸ ਸੋ ਥੈਂਕ ਯੂ ਸੋ ਮਚ ਚਲੋ ਜਲਾ ਸਰ ਤੁਹਾਨੂੰ ਕੀ ਗੱਲ ਕਰਨੀ ਹੈ ਉਹ ਪਿਆਰੀ ਬੱਚੀ ਜਿਉਂਦੀ ਰਹੇ ਜਿਉਂਦੀ ਰਹੇ ਖੁਸ਼ ਰਹੋ ਪੁੱਤਰ ਖੁਸ਼ ਰਹੋ ਪਿਆਰੀ ਹੱਥ ਨਹੀਂ ਲਾਉਂਦੀਆਂ ਕੁੜੀਆਂ ਬੱਚੀਆਂ ਪਿਆਰੀ ਹੱਥ ਨਹੀਂ ਲਾਉਂਦੀਆਂ ਪੁੱਤਰ ਗੋਡ ਬਲੈਸ ਬਹੁਤ ਪਿਆਰੀਆਂ ਥੈਂਕ ਯੂ ਸੋ ਮਚ ਬਹੁਤ ਸਾਰੇ ਲੋਕ ਆਉਂਦੇ ਆ ਖੁਸ਼ ਰਹੋ ਖੁਸ਼ ਰਹੋ ਕੁੜੀ ਨਾ ਖੁਸ਼ੀ ਇਹਨੂੰ ਇਹਨੂੰ ਕੋਈ ਨੀ ਉਧਰੋਂ ਚੱਲ ਜਾ ਸਕੂ ਹਾਏ ਸਰ ਤੁਸੀਂ ਮੈਨੂੰ ਕਨਫਿਊਜ਼ ਕਰਤਾ ਚਲੋ ਮੈਂ ਪਹਿਲਾਂ ਉਧਰ ਦੀ ਚੱਲੀ ਸੀ ਤੇ ਕਹਿੰਦੇ ਇੱਧਰ ਦੀ ਆ ਜਾਓ ਫੇਰ ਠੀਕ ਆ ਚਲ ਠੀਕ ਆ ਬੈਠ ਡਿੱਗਣਾ ਬਈ ਚਲੋ ਜਾ ਹੁਣ ਜਾ ਜਾ ਬਸ ਬਸ ਬੈਠ ਬਸ ਮਾਈਕ ਲੈ ਜਾ ਉੱਥੇ ਮਾਈਕ ਮਾਰ ਅੱਛਾ ਬਸ